ਬਾਈ ਕੁਲਦੀਪ ਕੋਲੇ ਖੜਿਆ ਪੀਕੇ ਡੌਗ ਕੈਂਜਲ ਵਾਲੇ ਕੋਲ। ਬਾਈ 3 ਟੋਏ ਪੌਮ ਨੇ ਆਪਣੇ ਕੋਲੇ। ਇਹਨਾਂ ਦੇ ਆਪਣੇ ਕੋਲੇ ਬੱਚੇ ਹੈਗੇ ਨੇ ਅਵੇਲੇਬਲ, ਛੋਟੇ ਛੋਟੇ ਬੱਚੇ ਨੇ, ਬੜੇ ਸੋਹਣੇ ਨੇ, ਜਿਨ੍ਹਾਂ ਦੇ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ। ਇਹਨਾਂ ਦੀ ਮੀਟਿੰਗ ਵਾਸਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਨਹੀਂ ਆਪਣੇ ਕੋਲੇ ਸੇਲ ਵਾਸਤੇ, ਤੇ ਇਹਨਾਂ ਦੇ ਬੱਚੇ ਸੇਲ ਕਰਨ ਵਾਸਤੇ ਹੈਗੇ ਨੇ। ਪੀਕੇ ਡੌਗ ਕੈਨਲ ਦਾ ਜਿਹੜਾ ਪੇਜ ਹੈ ਇਹਨੂੰ ਫੋਲੋ ਕਰਕੇ ਬਾਈ ਵਾਲੇ ਨੰਬਰ ਤੇ ਕਾਲ ਕਰ ਲਓ। ਬੱਚੇ ਆਪਣੇ ਕੋਲੇ 5-7 ਕੀ ਰਹਿ ਗਏ, ਜਲਦੀ ਸੰਪਰਕ ਕਰ ਲਓ।